ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਮਨਦੀਪ ਸਿੱਧੂ ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਆਇਲਟਸ ਦੀ ਰੀਡਿੰਗ ਦੇ ਵਿੱਚ ਵੋਕੈਬਲਰੀ ਬਾਰੇ। I've seen so many students who feel that they want to improve their vocabulary, but it is kind of the most difficult thing for them to do. ਉਹ ਬਹੁਤ ਕੋਸ਼ਿਸ਼ ਕਰਦੇ ਆ, ਉਹ ਬਹੁਤ ਮਿਹਨਤ ਕਰਦੇ ਆ, ਹਰ ਰੋਜ਼ ਨਵੇਂ ਵਰਡ ਯਾਦ ਕਰਨ ਦੀ ਕੋਸ਼ਿਸ਼ ਕਰਦੇ ਆ, ਸਿੱਖਣ ਦੀ ਕੋਸ਼ਿਸ਼ ਕਰਦੇ ਆ, but they feel that they are kind of stuck. They cannot really move forward. They cannot really improve a lot. ਉਹਨਾਂ ਲਈ ਮੈਂ ਅੱਜ ਦੀ ਜਿਹੜੀ ਹੈਗੀ ਹੈ ਵੀਡੀਓ ਮੈਂ ਬਣਾ ਰਿਹਾ। ਆਈ ਥਿੰਕ ਕਿ ਜਿਹੜੀ ਰੀਡਿੰਗ ਹੈਗੀ ਆ ਦਿਸ ਇਜ਼ ਏ ਟੈਸਟ ਆਫ ਯੋਰ ਵੋਕੈਬਲਰੀ। ਸੋ ਜੇ ਤੁਹਾਡੀ ਵੋਕੈਬਲਰੀ ਸਟਰੋਂਗ ਹੈਗੀ ਆ ਫਿਰ ਤੁਸੀਂ ਇੱਕ ਵਧੀਆ ਰੀਡਿੰਗ ਅਟੈਂਪਟ ਕਰ ਪਾਓਗੇ। ਜੇ ਤੁਹਾਡੀ ਵੋਕੈਬਲਰੀ ਸਟਰੋਂਗ ਨਹੀਂ ਹੈਗੀ you will be facing a lot of difficulties. You will not be able to understand some of the questions. Sometimes you will understand the question, you will have the correct location of the answer, but you will not be able to find the correct answer. So ਇਸ ਤਰ੍ਹਾਂ ਦੀਆਂ ਮਿਸਟੇਕਸ ਇਸੇ ਕਰਕੇ ਹੁੰਦੀਆਂ ਕਿਉਂਕਿ ਆਪਣੀ ਵੋਕੈਬਲਰੀ ਥੋੜੀ ਜਿਹੀ ਵੀਕ ਹੁੰਦੀ ਹੈ। ਬਹੁਤ ਸਾਰੇ ਸਟੂਡੈਂਟਸ ਮੈਨੂੰ ਪੁੱਛਦੇ ਆ ਜਦੋਂ ਵੀ ਕੀ ਕੀਤਾ ਜਾਵੇ, ਕਿਵੇਂ ਇੰਪਰੂਵ ਕੀਤੀ ਜਾਵੇ। ਤਾਂ ਇਹੀ ਆਪਣੀ ਜਨਰਲੀ ਜ਼ਿਆਦਾਤਰ ਟੀਚਰਸ ਇਹੀ ਚੀਜ਼ ਕਹਿੰਦੇ ਆ ਕਿ ਤੁਸੀਂ ਇੱਕ ਵੋਕੈਬਲਰੀ ਦੀ ਲਿਸਟ ਬਣਾ ਲਓ, ਉਹਨੂੰ ਰਿਵਾਈਜ਼ ਕਰੋ ਵਾਰੀ ਦਿਸ ਇਜ਼ ਕਾਈਂਡ ਆਫ ਦੀ ਮੋਸਟ ਬੈਨੀਫਿਸ਼ੀਅਲ ਮੈਥਡ ਟੂ ਇੰਪਰੂਵ ਯੋਰ ਵੋਕੈਬਲਰੀ। ਤੁਸੀਂ ਲਿਸਟ ਬਣਾ ਸਕਦੇ ਹੋ, ਉਸ ਲਿਸਟ ਨੂੰ ਹਰ ਰੋਜ਼ ਰਿਵਾਈਜ਼ ਕਰੋ। 10-15 ਵਰਡਸ ਹਰ ਰੋਜ਼ ਤੁਸੀਂ ਉਹਦੇ ਵਿੱਚ ਐਡ ਕਰੋ, 10-15 ਦਿਨਾਂ ਤੱਕ ਉਹਨਾਂ ਨੂੰ ਰਿਵਾਈਜ਼ ਕਰੋ। ਫਿਰ ਪਹਿਲੇ ਦਿਨ ਵਾਲੇ ਜਿਹੜੇ ਵਰਡਸ ਹੈਗੇ ਉਹਨਾਂ ਨੂੰ ਉਹਦੇ ਵਿੱਚੋਂ ਕੱਟ ਦਿਓ ਅਤੇ ਅੱਗੇ ਦੀ ਅੱਗੇ ਨਵੇਂ ਵਰਡਸ ਹਰ ਰੋਜ਼ ਐਡ ਕਰਦੇ ਜਾਓ ਅਤੇ ਲਾਸਟ ਦਿਨ ਵਾਲੇ ਜਿਹੜੇ ਵਰਡਸ ਹੋਣਗੇ ਉਹਨਾਂ ਨੂੰ ਤੁਸੀਂ ਕੱਟਦੇ ਜਾਓ ਵਿੱਚੋਂ। ਸੋ ਇਸ ਤਰ੍ਹਾਂ ਤੁਸੀਂ 10-10 15-15 ਦਿਨ ਸਾਰੇ ਵਰਡਸ ਰਿਵਾਈਜ਼ ਕਰੀ ਜਾਓਗੇ, ਹੌਲੀ ਹੌਲੀ ਉਹ ਤੁਹਾਡੀ ਵੋਕੈਬਲਰੀ ਦਾ ਪਾਰਟ ਬਣ ਜਾਣਗੇ। ਰਿਵੀਜ਼ਨ ਇਜ਼ ਵੈਰੀ ਇੰਪੋਰਟੈਂਟ, ਵੈਰੀ ਇੰਪੋਰਟੈਂਟ। ਆਈ ਕੈਨ ਨਾਟ ਸਟ੍ਰੈਸ ਦਿਸ ਇਨਫ। ਜੇ ਤੁਸੀਂ ਰਿਵਾਈਜ਼ ਨਹੀਂ ਕਰੋਗੇ ਤਾਂ ਜਿੰਨੇ ਮਰਜ਼ੀ ਤੁਸੀਂ ਆਪਦੇ ਆਪ ਨੂੰ ਇੰਟੈਲੀਜੈਂਟ ਸਮਝਦੇ ਹੋ, after some days you will forget the meaning of that particular word. And for vocabulary, another tricky thing is that you have to understand the exact usage of that word as well. So there is a little bit of difference between understanding a word and being able to use it correctly. ਜੇ ਤੁਸੀਂ ਇੱਕ ਵਰਡ ਨੂੰ ਸਿਰਫ ਸਮਝਦੇ ਹੋ, ਉਹਨੂੰ ਚੰਗੀ ਤਰ੍ਹਾਂ ਯੂਜ਼ ਨਹੀਂ ਕਰ ਸਕਦੇ ਹੋ, ਤੁਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਤੁਹਾਡੀ ਵੋਕੈਬਲਰੀ ਦਾ ਇੱਕ ਪਾਰਟ ਹੈਗਾ। ਜਿੰਨੀ ਜ਼ਿਆਦਾ ਤੁਸੀਂ ਨਵੇਂ ਵਰਡ ਸਿੱਖੋਗੇ, ਉਹਨਾਂ ਨੂੰ ਹਰ ਰੋਜ਼ ਦੀ ਲਾਈਫ ਦੇ ਵਿੱਚ ਯੂਜ਼ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਉਹ ਤੁਹਾਡੀ ਜਿਹੜੀ ਐਵਰੀਡੇ ਵੋਕੈਬਲਰੀ ਹੈਗੀ ਆ ਉਹਦਾ ਪਾਰਟ ਬਣ ਜਾਣਗੇ। ਉਹੀ ਵਰਡਸ ਜਿਹੜੇ ਹੈਗੇ ਆ ਤੁਹਾਡੀ ਆਇਲਟਸ ਦੀ ਰਾਈਟਿੰਗ ਤੇ ਸਪੀਕਿੰਗ ਦੇ ਵਿੱਚ ਤੁਹਾਡੀ ਹੈਲਪ ਕਰ ਸਕਦੇ ਆ। ਹੁਣ ਮੈਂ ਇੱਕ ਚੀਜ਼ ਨੋਟਿਸ ਕੀਤੀ ਕਿ ਨੋਟਿਸ ਨਹੀਂ ਕੀਤੀ, ਆਈ ਐਕਚੁਅਲੀ ਰੈਡ ਇਟ ਫਰੋਮ ਸਮ ਬੁੱਕ and I kind of have this in the back of mind almost all the time, है ना। सारा टाइम में मेरे दिमाग 'ਚ ही रहती है ये चीज़ होना। Have you ever noticed a small child, maybe aged 3, 4, 5, 6 year old? मेरी आपकी बेटी है, her name is Anahat and she is about 6 years old. Have you ever noticed कि ਜਿਹੜੇ ਇਹ ਬੱਚੇ ਹੁੰਦੇ ਆ, they have a lot of questions. ਇੰਨੇ ਜ਼ਿਆਦਾ ਇਹਨਾਂ ਕੋਲੇ ਕੁਐਸਚਨਸ ਹੁੰਦੇ ਆ ਵੀ ਸਮਟਾਈਮਸ ਆਈ ਗਿਵ ਅਪ। I try to be a good father and I try to answer most of her questions, but it is kind of frankly it is not possible to answer all of her questions, ਹੈ ਨਾ, ਕਿਉਂਕਿ ਬੱਚਿਆਂ ਕੋਲੇ ਕੁਐਸਚਨਸ ਹੁੰਦੇ ਹੀ ਇੰਨੇ ਜ਼ਿਆਦਾ ਆ। ਸੋ have you ever noticed ਕਿ ਇਹ ਚੀਜ਼ ਹੌਲੀ ਹੌਲੀ 7 ਸਾਲ 8 ਸਾਲ 10 ਸਾਲ 12 14 ਸਾਲ ਤੱਕ ਜਾਂਦੇ ਜਾਂਦੇ ਇਹ ਚੀਜ਼ ਖਤਮ ਹੋ ਜਾਂਦੀ ਹੈ somehow, I don't know how, but a little bit of a kind of an arrogance takes over this place. The place of that curiosity is taken over by a little bit of arrogance. We start to feel like we know everything. We already have our opinions and we feel that I feel that I know everything. I mean, this is true about everyone. So ਸਾਰਿਆਂ ਨੂੰ ਇਹੀ ਚੀਜ਼ ਲੱਗਦੀ ਹੁੰਦੀ ਹੈ, right? So I don't know how this happens. I don't really understand this. But somehow an arrogance takes over us and we refuse to learn anything new. ਅਸੀਂ ਨਵਾਂ ਕੁਝ ਸਿੱਖਣਾ ਹੀ ਨਹੀਂ ਚਾਹੁੰਦੇ। See, compare yourself to a child who is about 5 or 6 years old, who's asking questions to everybody all the time. ਸਾਰਾ ਟਾਈਮ ਉਹ ਪੁੱਛਦੇ ਆ ਕੁਐਸਚਨਸ ਦੂਜਿਆਂ ਨੂੰ, ਵੱਡਿਆਂ ਨੂੰ, ਆਪਦੇ ਪੇਰੈਂਟਸ ਨੂੰ ਸਪੈਸ਼ਲੀ, ਹੈ ਨਾ। ਆਹ ਚੀਜ਼ ਐਂ ਕਿਉਂ ਹੁੰਦੀ ਆ, ਉਹ ਐਵੇਂ ਕਿਉਂ ਹੁੰਦਾ ਗਾ, ਫਿਰ ਕੀ ਹੁੰਦਾ, ਇਹਦੇ ਨਾਲ ਕੀ ਹੋ ਜਾਂਦਾ, ਉਹਦੇ ਨਾਲ ਕੀ ਹੋ ਜਾਂਦਾ, ਹੈ ਨਾ, this kind of question. But somehow when we grow up, we feel like we understand everything, we know everything, although we don't. ਸਾਨੂੰ ਕੁਝ ਵੀ ਪਤਾ ਨਹੀਂ ਹੁੰਦਾ, but ਸਾਨੂੰ ਲੱਗਦਾ somehow that arrogance doesn't allow us to learn anything new. ਠੀਕ ਹੈ। ਸੋ ਜਦੋਂ ਆਪਾਂ ਵੋਕੈਬਲਰੀ ਇੰਪਰੂਵ ਕਰਨੀ ਹੈ, ਵੋਕੈਬਲਰੀ ਹੈ ਕੀ ਚੀਜ਼?
Vocabulary is something that is going to explain an idea. For example, if you say, let's say, there is this word placebo, placebo. So if you want to know the meaning of the word placebo, you have to understand an idea, right? So ਜਦੋਂ ਆਪਾਂ ਆਈਡੀਆ ਸਮਝਦੇ ਹਾਂ ਤਾਂ ਆਪਾਂ ਨੂੰ ਉਸ ਚੀਜ਼ ਬਾਰੇ ਪਤਾ ਲੱਗ ਜਾਂਦਾ ਪਲੇਸਿਬਲ ਕੀ ਚੀਜ਼ ਹੈਗੀ ਆ, ਰਾਈਟ? ਠੀਕ ਹੈ। ਸੋ ਜਦੋਂ ਆਪਾਂ ਕੋਈ ਆਈਡੀਆ ਸਮਝਦੇ ਹਾਂ, ਕਿਸੇ ਵੀ ਵਰਡ ਦੀ ਆਪਾਂ ਗੱਲ ਕਰ ਲਈਏ, ਕਿਸੇ ਵੀ ਵੋਕੈਬਲਰੀ ਦੀ ਗੱਲ ਕਰ ਲਈਏ, ਇਟ ਇਜ਼ ਗੋਇੰਗ ਟੂ ਗਿਵ ਅਸ ਸਮ ਨੌਲੇਜ। ਸਾਨੂੰ ਕੋਈ ਨਾ ਕੋਈ ਚੀਜ਼ ਬਾਰੇ ਉਹ ਸਮਝਾਊਗੀ, ਉਹ ਸਾਨੂੰ ਕੋਈ ਜਾਣਕਾਰੀ ਦੇਊਗੀ। ਬਟ that arrogance that has stuck up in our mind, right, ਉਹ ਸਾਨੂੰ ਕੁਝ ਸਿੱਖਣ ਨਹੀਂ ਦਿੰਦੀ। ਉਹ ਸਾਨੂੰ ਦੱਸਦੀ ਹੈ ਕਿ ਸਾਨੂੰ ਸਭ ਕੁਝ ਪਹਿਲਾਂ ਹੀ ਆਉਂਦਾ, ਈਵਨ ਦੋ ਵੀ ਡੂ ਰੀਅਲਾਈਜ਼ ਸਮਟਾਈਮਸ ਦੈਟ ਵੀ ਡੋਂਟ ਨੋ ਐਨੀਥਿੰਗ, ਸਾਨੂੰ ਕੁਝ ਵੀ ਨਹੀਂ ਪਤਾ, ਠੀਕ ਹੈ, ਫਿਰ ਵੀ ਇਹ ਚੀਜ਼ ਸਾਡੇ ਦਿਮਾਗ 'ਚ ਹੁੰਦੀ ਹੈ। ਸੋ ਇਫ ਯੂ ਟਰਾਈ just a little bit to be like a child, to question something, why does this happen, right? How does this happen? ਕਾਰਨ ਕੀ ਹੈ ਇਹਦੇ ਪਿੱਛੇ, ਇਹ ਚੀਜ਼ ਕਿਉਂ ਹੁੰਦੀ ਹੈ? ਅੱਛਾ ਆਹ ਕਾਰਨ ਹੈਗਾ ਇਹਦੇ ਕਰਕੇ, ਓਕੇ ਇਹਦੇ ਵਿੱਚ ਕੀ ਵੋਕੈਬਲਰੀ ਨਵੀਂ ਆ ਗਈ, ਅੱਛਾ ਆਹ ਚੀਜ਼ ਆ ਗਈ ਨਵੀਂ, ਇਹਨੂੰ ਮੈਂ ਯਾਦ ਰੱਖ ਸਕਦਾ। ਸੋ ਇਸ ਤਰ੍ਹਾਂ ਜੇ ਤੁਸੀਂ ਆਪਦੇ ਆਪ ਨੂੰ ਕੁਐਸਚਨ ਕਰੋਗੇ ਥੋੜਾ ਬਹੁਤ about the things that are happening around yourself, about everything. If you learn a new word, try to learn about its roots, ਉਹਦੇ roots ਕੀ ਆ, ਉਹਦਾ context ਕੀ ਆ, ਜਿਹੜੇ ਤੁਸੀਂ ਜਿੱਥੋਂ ਵੀ ਤੁਸੀਂ ਉਹ ਵਰਡ ਨਵਾਂ ਲੱਭਿਆ ਹੈਗਾ ਉਹਦੇ ਵਿੱਚ ਕੀ ਸਮਝਾਇਆ ਜਾ ਰਿਹਾ, ਉਹ ਵਰਡ ਉਸ ਦੇ ਵਿੱਚ ਰੈਲੇਵੈਂਟ ਉਸ ਚੀਜ਼ ਦੇ ਵਿੱਚ ਕਿਵੇਂ ਹੈਗਾ, ਠੀਕ ਹੈ। ਫੋਰ ਐਗਜ਼ਾਮਪਲ ਤੁਸੀਂ ਕੋਈ ਨਿਊਜ਼ਪੇਪਰ ਪੜ੍ਹਦੇ ਹੋ ਸਕਦੇ ਹੋ, ਐਡੀਟੋਰੀਅਲ ਹੋ ਸਕਦਾ, ਓਪੀਨੀਅਨ ਆਰਟੀਕਲ ਹੋ ਸਕਦਾ, ਉਹ ਕਿਸ ਚੀਜ਼ ਬਾਰੇ ਗੱਲ ਕਰ ਰਿਹਾ, ਉਸ ਚੀਜ਼ ਦੇ ਵਿੱਚ ਇਸ ਪਰਟੀਕੂਲਰ ਵਰਡ ਦਾ ਜਿਹੜਾ ਤੁਸੀਂ ਹੁਣੇ ਸਿੱਖਿਆ ਇਹਦਾ ਕੀ ਕੰਟੈਕਸਟ ਆ, ਨਾਟ ਓਨਲੀ ਦਾ ਮੀਨਿੰਗ ਬਟ ਆਲਸੋ ਦਾ ਕੰਟੈਕਸਟ, ਠੀਕ ਹੈ, ਇਹਦਾ ਕੀ ਮਤਲਬ ਹੈਗਾ, ਠੀਕ ਹੈ। ਇਹ ਚੀਜ਼ਾਂ ਨੂੰ ਜੇ ਤੁਸੀਂ ਸਿੱਖਣ ਦੀ ਕੋਸ਼ਿਸ਼ ਕਰੋਗੇ ਤਾਂ ਵੋਕੈਬਲਰੀ ਤੁਹਾਡੇ ਦਿਮਾਗ 'ਚ ਆਪਣੇ ਆਪ ਰੁਕਣ ਲੱਗ ਜੂਗੀ, ਠੀਕ ਹੈ। You will not need to revise it every day, you will become much more wiser, you will have a lot of other ideas to talk about in your writing, in your speaking, ਠੀਕ ਹੈ। ਸਾਰੀਆਂ ਚੀਜ਼ਾਂ ਦੇ ਵਿੱਚ ਇਸ ਚੀਜ਼ ਦਾ ਆਪਾਂ ਨੂੰ ਬੈਨੀਫਿਟ ਹੋਣਾ ਹੀ ਹੋਣਾ, ਠੀਕ ਹੈ। So I just want to say it again that please try to be like a little child, try to ask questions from your surroundings, from the newspapers, from the magazines, from your mobile phones, your smartphones, ਕਿੱਥੋਂ ਵੀ ਤੁਹਾਨੂੰ ਕੋਈ ਇਹੋ ਜਿਹੀ ਨਵੀਂ ਚੀਜ਼ ਮਿਲਦੀ ਹੈ ਜਿਹਦੇ ਬਾਰੇ ਤੁਹਾਨੂੰ ਨਹੀਂ ਪਤਾ, ਐਂਡ ਟਰਸਟ ਮੀ ਦੇयर ਆਰ millions, billions and gazillions of these things which we don't know anything about. ਜੇ ਤੁਸੀਂ ਥੋੜੀ ਜਿਹੀ ਕੋਸ਼ਿਸ਼ ਕਰੋਗੇ ਤੁਸੀਂ ਆਪਦੀ ਵੋਕੈਬਲਰੀ ਨੂੰ ਬਹੁਤ ਇੰਪਰੂਵ ਕਰ ਸਕਦੇ ਹੋ। ਥੈਂਕ ਯੂ ਫॉर योर टाइम।